नहीं मैं वसदा रसदा जिड़ गया, नहीं मैं वसदा रसदा जिड़ गया, एक ही बरता ते पाने नी तू मेथों केड़े युग दा वैर लिया कलाकारी वांगू वखरा ही होवे। चाटी दी लस्सी दा काम शुरू किया ते ओ लुधियाने दे विच किते भी चाटी दी लस्सी नहीं सी। उत्थे पहले दिन सी चीमा चौक स्टाल लाया और साडे स्टाल नूं सानूं बड़ी हिम्मत दित्ती क्योंकि थोड़ी देर दे विच जिहड़ी लस्सी बनाई सी असीं साडी घंटे डेढ़ घंटे दे विच ओह लस्सी लग गई। तेरी चुम्मी बार बार आखरी हाय डल रांदे दस तू की करनी कमाई। जिद्दां ही मिठी मिठी इहनां दी आवाज़ है ओदे मिठा मिठा जिहड़ा टेस्ट हुंदा इहनां दी घर दी बनाई चाटी दी लस्सी है। सो अंकल जी बड़े जिहड़े खुश दिल इंसान है। अंकल जी कदे कोई इदां दा बंदा आया जो तुहानूं कहिंदा वी मेरे कोल पैसे नहीं मैं खाणा खवा दो मैनूं, कोई होया इदां दा सीन कदे? हाँ कई वारी होया जी। ते फिर अंकल जी दा दिल है इन्ना वड्डा वी सारयां नूं फ्री कहिंदे कोई ना जे नहीं तां? हाँ जी हाँ जी बिलकुल। ये तो चीज़ है जो पता जिहड़ी किस्मत दे विच कुछ लिखिया होया वो अपने आप ही खा जांदा, चाहे उहदे कोल पैसा नहीं भी हैगा। जिहदी किस्मत 'च लिखिया तां मेरे मूँह दे विचों हाँ ही निकलनी उसकी बिना बोर्ड तों। मतलब पहले मेरे लिखे गीत बहुत बढ़िया आर्टिस्ट हैं जिम्मे लवी निर्माण, परमिंदर संधु, रणजीत मणि, चमक चमकीला, मुख्तियार मणका जी, इन सारे ने मेरे गीत, दिलशाद अख्तर, कुलदीप पारस, इन सारे ने मेरे गीत रिकॉर्ड कराए। मैसेज एक छोटा जा लोगों लिए की मैसेज देना चाहोगे? कई लोग होंगे कोई अपने अपने जो नसीबा कोसते रहते हैं कहते रब ने सू दिता रब ने सू दिता ਲੋਕਾਂ ਨੂੰ ਕੀ ਮੈਸੇਜ ਇੱਕ ਪਿਆਰਾ ਜੀ? ਲੋਕਾਂ ਨੂੰ ਇਹੀ ਕਹੂੰਗਾ ਕਿਉਂਕਿ ਮੈਂ ਕਲਾਕਾਰੀ ਲਾਈਨ ਜਿਹੜੀ ਮੇਰੀ ਇਹ ਪਹਿਲਾਂ ਸੀ, ਕਈ ਲੋਕ ਇਹ ਕਰਦੇ ਸੀ ਵੀ ਇਹ ਕਲਾਕਾਰੀ ਲਾਈਨ ਹੈ ਇਹਦੀ, ਇਹ ਕੀ ਕੰਮ ਕਰਨ ਲੱਗ ਗਿਆ? ਮਿਹਨਤ ਮਿਹਨਤ ਦਾ ਕੋਈ ਮੇਣਾ ਨਹੀਂ ਹੈਗਾ। ਆਖਰੀ ਸਾਹ ਦੇ ਤੱਕ ਲੈਂਦੀ ਰਹੀ ਨਾ ਤੇਰਾ ਉਹ ਟੁੱਟੀ ਦੀ ਚੁੰਮੀ ਬਾਰ ਬਾਰ ਆਖਰੀ ਹਾਏ ਡੱਲ ਰਾਂਦੇ ਦੱਸ ਤੂੰ ਕੀ ਕਰਨੀ ਕਮਾਈ अंकल जी नाल मिलाउण जा रहे हैं जो कि अवतार सिंह जिन्हां दा नाम प्यार दा नाम दी गल कर लगे तां गोशा इन्हां नूं कहा जांदा है, जान पहचान दे मुहताज नहीं है क्योंकि इन्हां दी गल कर लगे गीतकार ने, बहुत सारे जिहड़े सिंगर ने उन्हां वल्लों इन्हां दे जिहड़े गाणे गाए गए ने, बहुत सारे इदां दे नामी कलाकार ने इन्हां वल्लों लिखे हुए गीत जिन्हां कलाकारां वल्लों गाए गए आ। ते नाल ही इक तुहानूं होर वड्डी गल दस दईए कि अंकल जी दी गल कर लईए तां स्टेज सैकटरी भी रह चुके ने, हरेक जिहड़े आ सिंगर दे नाल इन्हां वल्लों जिहड़ी स्टेज सैकटरी कीती गई आ। ते हुण तुहानूं दिखा रहे हैं कि टेस्ट दी दुनिया की है, टेस्ट दी दुनिया तुहाडा स्वागत है क्योंकि अंकल जी कढ़ी चावल ते राजमा चावल दे जिहड़ी स्टाल लगांदे आ ते बहुत लाजवाब इन्हां दा टेस्ट है। ਅੱਜ ਥੋੜਾ ਜਿਹਾ ਅਸੀਂ ਟਾਈਮ ਨਾਲ ਪਹੁੰਚ ਚੁੱਕੇ ਆ ਤੇ ਹਜੇ ਥੋੜੀ ਜਿਹੀ ਭੀੜ ਘੱਟ ਹੈ ਕਿਉਂਕਿ 2 ਵਜੇ ਤੋਂ ਬਾਅਦ ਜਿਹੜੀ ਹੈ ਕਾਫੀ ਜ਼ਿਆਦਾ ਭੀੜ ਹੋ ਜਾਂਦੀ ਹੈ ਤੇ ਅੰਕਲ ਜੀ ਕੋਲੇ ਟਾਈਮ ਨਹੀਂ ਹੁੰਦਾ ਗੱਲਬਾਤ ਕਰਨ ਦਾ। ਅੱਜ ਥੋੜਾ ਜਿਹਾ ਜਲਦੀ ਅਸੀਂ ਪਹੁੰਚੇ ਆ ਤੇ ਅੰਕਲ ਨਾਲ ਅਸੀਂ ਗੱਲਬਾਤ ਕਰਨੀ ਹੈ। ਅੰਕਲ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋ? ਹਾਂਜੀ ਸਰ, ਵਧੀਆ ਜੀ, ਵਧੀਆ ਜੀ। ਅੱਛਾ ਹੋਰ ਸੁਣਾਓ ਜੀ ਅੰਕਲ ਜੀ ਕਿੱਦਾਂ ਫਿਰ? ਵਧੀਆ ਸਰ ਜੀ, ਬਹੁਤ ਵਧੀਆ ਜੀ। ਅੱਛਾ ਬੜੇ ਚਰਚੇ ਹੁੰਦੇ ਨੇ ਅਵਤਾਰ ਸਿੰਘ ਜੀ ਦੇ, ਗੋਸ਼ੇ ਜੀ ਦੇ, ਗੋਸ਼ਾ ਵੀ ਕਿਹਾ ਜਾਂਦਾ ਪਿਆਰ ਨਾਲ, ਕਿੱਦਾਂ ਚਰਚੇ ਹੁੰਦੇ ਆ ਜੀ? ਕਿੱਦਾਂ ਫਿਰ ਨਾਂ ਬਣਿਆ ਤੁਹਾਡਾ? ਨਾ ਭਾਜੀ ਪਰਮੇਸ਼ਰ ਬਣਾਉਣਾ ਜੀ, ਆਪਾਂ ਕੌਣ ਹੋ ਜੀ? ਇਹ ਤਾਂ ਰੱਬ ਦਾ ਬਣਾਇਆ ਹੋਇਆ ਨਾਂ ਹੈ ਜਿਹਦਾ ਬਣਾ ਦੇ। ਅੰਕਲ ਜੀ ਸਟਾਲ ਲਗਾਈ ਗਈ ਹੈ ਫਿਰ ਕਿੱਦਾਂ ਮਨ ਦੇ ਵਿੱਚ ਆਇਆ ਵੀ ਇਹ ਜਿਹੜਾ ਕੰਮ ਕੀਤਾ ਜਾਵੇ? ਇਹ ਮੇਰੀ ਲਾਈਨ ਤਾਂ ਮੇਰੀ ਆਰਟਿਸਟ ਦੀ ਲਾਈਨ ਸੀ ਅਤੇ ਉਹਦੇ ਨਾਲ ਨਾਲ ਮੈਂ ਇਹ ਸੋਚਿਆ ਵੀ ਨਾਲ ਕੋਈ ਹੋਰ ਇਹੋ ਜਿਹਾ ਕੰਮ ਕਰਿਆ ਜਾਵੇ ਜਿਹੜਾ ਕਲਾਕਾਰੀ ਵਾਂਗੂ ਵੱਖਰਾ ਹੀ ਹੋਵੇ। ਅਤੇ ਅਸੀਂ ਜਦੋਂ ਲੱਸੀ ਦਾ ਕੰਮ ਸ਼ੁਰੂ ਕੀਤਾ, ਚਾਟੀ ਦੀ ਲੱਸੀ ਦਾ ਕੰਮ ਸ਼ੁਰੂ ਕੀਤਾ ਅਤੇ ਉਹ ਲੁਧਿਆਣੇ ਦੇ ਵਿੱਚ ਕਿਤੇ ਵੀ ਚਾਟੀ ਦੀ ਲੱਸੀ ਨਹੀਂ ਸੀ ਔਰ ਅਸੀਂ ਕਈ ਜਗ੍ਹਾ ਘੁੰਮੇ। ਮੈਂ ਅਤੇ ਮੇਰਾ ਦੋਸਤ ਹੈ ਇੱਕ ਦਵਿੰਦਰ ਬਿੱਲਾ, ਅਸੀਂ ਦੋਨੋਂ ਮਤਲਬ ਬਹੁਤ ਪਿਆਰੇ ਮਿੱਤਰ ਹਾਂ, ਅਸੀਂ ਦੋਸਤ ਬਹੁਤ ਨੇ ਪਰ ਮਿੱਤਰ ਮੇਰਾ ਇੱਕੋ ਹੀ ਹੈ। ਅਤੇ ਅਸੀਂ ਦੋਨਾਂ ਨੇ ਘੁੰਮ ਕੇ ਦੇਖਿਆ, ਇੱਕ ਜਗ੍ਹਾ ਦੁਗਰੀ ਡੈਰੀ ਦੇ ਵਿੱਚ ਲਿਖਿਆ ਸੀ ਚਾਟੀ ਦੀ ਲੱਸੀ,
पर होर सानू किते नहीं मिलिया। उन्होंने लस्सी पीती पर सानू उन्हां टेस्ट नहीं आया भी जिन्ना टेस्ट लस्सी का आना चाहिए सी। तां असीं उहदा मन बना लिया भी असी चाटी की लस्सी ये शुरू करिए। असी तो मैं फिर असी 2002 असी ये लस्सी शुरू की। पहला असी स्टार्टिंग चीमा चौक तो शुरू करी। उत्थे पहले दिन असी चीमा चौक स्टाल लाया और साढ़े स्टाल ने सानू बड़ी हिम्मत दी क्योंकि थोड़ी देर के जिनकी लस्सी बनाई से असी साढ़े घंटे डेढ़ घंटे के लस्सी लग गई। उदो साडे कार्टिस्ट मुख्तियार मणका उहदे कोल वैन होंदी सी मरूती वैन। उन्हें बड़ा हौसला दिता कहिंदा वी जे तुसीं लस्सी अज लैके चले हो तां मेरी मरूती वैन च लैके चलो जी। उहदे उत्ते आपां लिख के लावांगे कपड़े नाल। उहदी मरूती वैन लैके गए असीं तां मरूती वैन दे विच असीं जदों लस्सी लाई चीमा चौक जा के उतर के पुल तों उतर के तां बड़ा हौसला मिले सानूं कि लोकां ने बड़ी पसंद कीती। मैं तो अज चाहूँगा अंकल जी असी टेस्ट की गल फिर करनी है। राजमा चावल की कढ़ी चावल फिर दिखाने हैं। पहला एक प्यारा जहा गाना थोड़ा जहा हो जाए क्योंकि तुसी गीतकार भी हो तो लवली निर्माण की असी गल कर लगे नामी सिंगर ने उन्होंने वालों भी थोड़ा जो गाना गाया गया दो चार बोल मैं चाहूँगा जरूर वो गाने के हो जाए सुना मिले। उन्होंने मेरा गीत लिखा रिकॉर्ड कराया सी। सिचुएशन इस तरह की सी भी एक मुंडा बाहर बैठा है मुंडा तो इधर पिंडों एक अपने दोस्त नूं बाहरले बंदे नूं एक खत लिखदा है क्योंकि अजकल जमाना होर है उन्हें टाइम चिट्ठियां का खतों का जमाना सी। तो खत लिखदा वो खत मतलब इस तरह सारे नूं पता लग जूगा कि गीत है। लवली जी ने रिकॉर्ड कराया बड़े प्यार नाल बड़ा अच्छा उन्होंने नाँ बड़ी अच्छी उन्होंने खूबसूरत आवाज है सुरीली। वो लिखदा हाँ खत पेंदे काले जे च हौलुए ਕੀਤੇ ਸੀ ਬੇਬੇ ਦੇ ਨਾਲ ਭੁੱਲ ਬੈਠਾ ਕੌਲਵੇ ਲਿਖਦਾ ਹਾਂ ਖਤ ਪੈਂਦੇ ਕਾਲਜ ਚ ਹੌਲਵੇ ਕੀਤੇ ਸੀ ਬੇਬੇ ਦੇ ਨਾਲ ਭੁੱਲ ਬੈਠਾ ਕੌਲਵੇ ਆਖਰੀ ਸਾਹ ਦੇ ਤੱਕ ਲੈਂਦੀ ਰਹੀ ਨਾ ਤੇਰਾ ਉਹ ਤੂੰ ਤੇਰੀ ਚੁੰਮੀ ਵਾਰ ਵਾਰ ਆਖਰੀ ਹਾਏ ਡਾਲਰਾਂ ਦੇ ਦੱਸ ਤੂੰ ਕੀ ਕਰਨੀ ਕਮਾਈ ਤੇਰੀ ਮਾਂ ਦਾ ਤੈਨੂੰ ਹੋਇਆ ਨਾ ਦੀਦਾਰ ਆਖਰੀ ਹਾਏ ਡਾਲਰਾਂ ਦੀ ਦੱਸ ਤੂੰ ਕੀ ਕਰਨੀ ਕਮਾਈ ਤੇਰੀ ਮਾਂ ਦਾ ਤੈਨੂੰ ਹੋਇਆ ਨਾ ਦੀਦਾਰ ਆਖਰੀ। ਕਿਆ ਬਾਤ ਹੈ ਜੀ ਅੰਕਲ ਜੀ ਦੀ ਆਵਾਜ਼ ਵੀ ਬਹੁਤ ਕਮਾਲ ਦੀ ਹੈ। ਜਿੱਦਾਂ ਕਲਮ ਦੀ ਗੱਲ ਕਰ ਲਈ ਕਲਮ ਤਾਂ ਬਹੁਤ ਘੈਂਟ ਅੰਕਲ ਜੀ ਦੀ ਹੈ ਅਤੇ ਆਵਾਜ਼ ਵੀ ਕਿਆ ਬਾਤ ਹੈ ਅੰਕਲ ਜੀ। ਇੱਕ ਹੋਰ ਛੋਟੀ ਜਿਹੀ ਮੈਂ ਰਿਕੁਐਸਟ ਕਰੂੰਗਾ ਜਿੱਦਾਂ ਤੁਸੀਂ ਐਂਕਰਿੰਗ ਕਰਦੇ ਸੀ ਸਟੇਜ ਐਕਟਰੀ ਕਰਦੇ ਸੀ ਜਦੋਂ ਕਿਸੇ ਕਲਾਕਾਰ ਨੂੰ ਸਟੇਜ 'ਤੇ ਬੁਲਾਉਣਾ ਸੀ ਫਿਰ ਉਹ ਕਿੱਦਾਂ ਜੇ ਬਣਾਉਂਦੇ ਸੀ ਮਾੜਾ ਜਿਹਾ ਇੱਕ ਚੀਜ਼ ਉਹ ਵੀ ਜ਼ਰੂਰ ਕਰਕੇ ਦਿਖਾਓ ਸਾਡੇ ਦਰਸ਼ਕਾਂ ਨੂੰ ਤੁਸੀਂ। ਜਦੋਂ ਸਰੋਤੇ ਮੂੰਹ 'ਤੇ ਬੈਠੇ ਹੁੰਦੇ ਨੇ ਜੀ ਤਾਂ ਪਹਿਲਾਂ ਮਿਊਜ਼ਿਕ ਵੱਜਦਾ ਫਿਰ ਮੈਂ ਸਟੇਜ 'ਤੇ ਜਾਂਦਾ ਫਿਰ ਜਦੋਂ ਆਖਰ ਸਟੇਜ 'ਤੇ ਆਉਂਦਾ ਤਾਂ ਉਹਨਾਂ ਨੂੰ ਬੋਲੀ ਦਾ ਮਤਲਬ ਪਰਮ ਸਤਿਕਾਰਯੋਗ ਅੱਜ ਦੇ ਖੁਸ਼ੀ ਦੇ ਮਾਹੌਲ ਵਿੱਚ ਬੈਠੇ ਸਾਰੇ ਰਿਸ਼ਤੇਦਾਰ ਦੋਸਤ ਮਿੱਤਰ ਭੈਣ ਭਰਾ ਦੇਸ਼ ਕੌਮ ਦੇ ਮਨ ਛੋਟੇ ਛੋਟੇ ਬੱਚੇ ਅੱਜ ਤੁਹਾਡੇ ਦਰਮਿਆਨ ਤੁਹਾਡਾ ਆਪਣਾ ਆਰਟਿਸਟ ਜਿਸ ਨੂੰ ਤੁਸੀਂ ਕਲਾਕਾਰ ਬਣਾਇਆ ਜਿਸ ਨੂੰ ਤੁਸੀਂ ਸੁਣਿਆ ਜਿਸ ਨੇ ਕੈਸਟਾਂ ਬਹੁਤ ਕੈਸਟਾਂ ਆ ਚੁੱਕੀਆਂ ਨੇ ਜਿਸ ਗਾਇਕ ਦੇ ਇੱਥੇ ਨਹੀਂ ਬਣ ਕੇ ਬਾਹਰਲੇ ਦੇਸ਼ ਵਿੱਚ ਵੀ ਚਰਚੇ ਨੇ ਹਰ ਦੇਸ਼ ਦੇ ਵਿੱਚ ਉਹਨਾਂ ਨੇ ਟੂਰ ਲਾਏ ਨੇ ਨਵੇਂ ਪੇਸ਼ ਕਰ ਰਹੇ ਹੁਣ ਜਾ ਰਹੇ ਹੈ ਤੁਹਾਡੇ ਸਾਹਮਣੇ ਪੇਸ਼ ਹੋ ਰਹੇ ਨੇ ਗਾਇਕ ਲਵਲੀ ਨਿਰਮਾਣ। ਕਿਆ ਬਾਤ ਹੈ ਜੀ ਕਿਆ ਬਾਤ ਹੈ ਤੁਸੀਂ ਦੇਖ ਸਕਦੇ ਹੋ ਕਿ ਅੰਕਲ ਜੀ ਗੀਤਕਾਰ ਨੇ ਵੀ ਤੇ ਸੈਕਟਰੀ ਵੀ ਜਿਹੜੀ ਕਰਦੇ ਆ ਗੀਤਕਾਰ ਵੀ ਨੇ ਕਾਫੀ ਗਾਣੇ ਜਿਹੜੇ ਰਿਕਾਰਡ ਇਹਨਾਂ ਦੇ ਹੋਏ ਆ ਤੇ ਹੁਣ ਜਿਹੜੀ ਸਟਾਲ ਲਗਾਉਂਦੇ ਨੇ ਟੇਸਟ ਵੀ ਲਾਜਵਾਬ ਦਿੰਦੇ ਨੇ ਜਿੱਦਾਂ ਹੀ ਮਿੱਠੀ ਮਿੱਠੀ ਇਹਨਾਂ ਦੀ ਆਵਾਜ਼ ਹੈ ਉਹਦੇ ਮਿੱਠਾ ਮਿੱਠਾ ਜਿਹੜਾ ਟੇਸਟ ਹੁੰਦਾ ਇਹਨਾਂ ਦੀ ਘਰ ਦੀ ਬਣਾਈ ਚਾਟੀ ਦੀ ਲੱਸੀ ਹੈ। ਸੋ ਕਿਤੇ ਤੁਹਾਨੂੰ ਹੋਰ ਜਿਹੜਾ ਟੇਸਟ ਉਹ ਨਹੀਂ ਮਿਲਣਾ ਸਰਪੰਕਲ ਜੀ ਦੇ ਕੋਲ ਹੀ ਮਿਲਣਾ। ਐਡਰੈਸ ਮੈਂ ਤੁਹਾਨੂੰ ਮੋਟਾ ਮੋਟਾ ਦੱਸਦਾ ਜਦੋਂ ਤੁਸੀਂ ਭਾਰਤ ਨਗਰ ਚੌਂਕ ਤੋਂ ਪਹਾੜਾ ਚੌਂਕ ਵੱਲ ਜਾਂਦੇ ਹੋ ਤਾਂ ਤੁਹਾਡੇ ਰਾਈਟ ਸੈਂਡ 'ਤੇ ਜਿਹੜਾ ਕੈਪੀਟਲ ਪਲਾਜ਼ਾ ਆਉਂਦਾ ਬਿਲਕੁਲ ਉਸਦੇ ਸਾਹਮਣੇ ਅੰਕਲ ਜੀ ਦੀ ਸਟਾਲ ਹੈ ਅਵਤਾਰ ਸਿੰਘ ਗੋਸ਼ਾ ਜੀ ਇਹਨਾਂ ਦਾ ਨਾਮ ਹੈ। ਇੱਥੇ ਸਟਾਲ ਲਗਾਈ ਜਾਂਦੀ ਹੈ ਅਤੇ ਟੇਸਟ ਦੀ ਗੱਲ ਕਰ ਲਈਏ ਟੇਸਟ ਕਾਫੀ ਲਾਜਵਾਬ ਹੈ ਕਿਉਂਕਿ ਮੈਂ ਲੱਸੀ ਪਹਿਲਾਂ ਟੇਸਟ ਕਰ ਲਈ ਆਉਣ ਸਾਰ ਅਤੇ ਹੁਣ ਤੁਹਾਨੂੰ ਅੰਕਲ ਜੀ ਦੇ ਕੜੀ ਅਤੇ ਚਾਵਲ ਅਤੇ ਰਾਜਮਾਂਹ ਚਾਵਲ ਦਿਖਾਉਣ ਜਾ ਰਹੇ ਹਾਂ। ਅੰਕਲ ਜੀ ਕੜੀ ਅਤੇ ਰਾਜਮਾਂਹ ਚਾਵਲ ਜ਼ਰੂਰ ਸਾਡੇ ਦਰਸ਼ਕਾਂ ਨੂੰ ਦਿਖਾਓ ਕਿਸ ਤਰ੍ਹਾਂ ਦਾ ਫਲੇਵਰ ਤੁਸੀਂ ਐਡ ਕਰਦੇ ਹੋ। ਚਾਵਲ ਤਾਂ ਜੀ ਤੁਸੀਂ ਦੇਖ ਕੇ ਆਪੇ ਹੈਰਾਨ ਹੋਵੋਗੇ ਵੀ ਕਿਹੋ ਜਿਹੇ ਚਾਵਲ ਬਣਾਉਂਦੇ ਹਾਂ ਅਸੀਂ। ਕਿਆ ਬਾਤ ਹੈ ਬਿਲਕੁਲ ਕੱਲੇ ਕੱਲੇ ਚੌਲ ਜਿੱਦਾਂ ਪੰਜਾਬੀ ਦੇ ਵਿੱਚ ਅਸੀਂ ਕਹਿੰਦੇ ਖਿਲਰੇ ਖਿਲਰੇ ਚੌਲ ਬਿਲਕੁਲ ਖਿਲਰੇ ਖਿਲਰੇ ਚੌਲ ਨੇ ਤੇ ਨਾਲ ਹੀ ਅੰਕਲ ਜੀ ਜਿਹੜੇ ਬੜੇ ਪਿਆਰ ਸਭ ਤੋਂ ਵੱਡੀ ਗੱਲ ਹੈ ਪਿਆਰ ਦੀ ਅੰਕਲ ਜੀ ਪਿਆਰ ਬੜਾ ਸਾਰੇ ਦਿੰਦੇ ਨੇ ਆਪਣੇ ਜੋ ਵੀ ਕਸਟਮਰ ਕੜੀ ਕੜੀ ਪਕੌੜਾ ਹੈ ਜੀ
ਕਿਆ ਪਤਾ ਅੰਕਲ ਜੀ, ਪਕੌੜੇ ਜਿਹੜੇ ਤੁਸੀਂ ਆਪ ਤਿਆਰ ਕਰਦੇ ਹੋ? ਹਾਂਜੀ ਹਾਂਜੀ, ਮਿਸਿਜ਼ ਤਿਆਰ ਕਰਦੇ ਨੇ ਵੀਰੇ ਜੀ। ਅੱਛਾ, ਨਾਲ ਆਂਟੀ ਮਾਂ ਨਹੀਂ ਉਹੀ ਤਿਆਰ ਕਰਦੇ ਨੇ? ਆਂਟੀ ਵੱਲੋਂ ਹੈਲਪ ਨਾਲ ਕੀਤੀ ਜਾਂਦੀ ਹੈ? ਮੈਂ ਕਹਿੰਦਾ ਮੇਰੀ ਤਾਂ ਮਤਲਬ ਘੱਟ ਮਿਹਨਤ ਹੈ, ਜੇ ਲਵੇਂ ਲਾਵਾਂ ਤਾਂ ਮੇਰੀ ਮਿਸਿਜ਼ ਦੀ ਮੇਰੇ ਨਾਲੋਂ ਵੱਧ ਮਿਹਨਤ ਹੈ। ਅੱਛਾ, ਆਂਟੀ ਜੀ ਵੱਲੋਂ ਸਾਰਾ ਸਮਾਨ ਤੁਹਾਡੇ ਲਈ ਤਿਆਰ ਕੀਤਾ ਜਾਂਦਾ, ਅਤੇ ਰਾਜਮਾਂ ਅੰਕਲ ਜੀ ਉਹ ਵੀ ਜ਼ਰੂਰ ਦਿਖਾਓ। ਮੈਂ ਜੀ, ਮੈਂ ਹੁਣ ਸਾਡਾ ਅਗਲੇ ਅਕਤੂਬਰ ਦੇ ਵਿੱਚ ਸਰੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਸ਼ੁਰੂ ਹੋ ਜਾਣੀ ਹੈ, ਉਹਦੇ ਵਿੱਚ ਵੀ ਉਹਨਾਂ ਦੀ ਮਿਹਨਤ ਬਹੁਤ ਜ਼ਿਆਦਾ ਹੈ, ਕਿਉਂਕਿ ਅਸੀਂ ਚਾਹੇ ਸਾਡੀ ਸਰਦੀ ਹੋਵੇ ਚਾਹੇ ਗਰਮੀ ਹੋਵੇ, ਅਸੀਂ 4:30 ਵਜੇ ਕਰੈਕਟ 4:30 ਵਜੇ ਹਰ ਉੱਠੀਦਾ, ਚਾਹੇ ਸਰਦੀ ਚਾਹੇ ਗਰਮੀ, 4:30 ਉੱਠ ਕੇ ਅਸੀਂ 5 ਵਜੇ ਆਪਣੇ ਕੰਮ ਲੱਗ ਜਾਈਦਾ। ਮੈਂ ਲੱਸੀ ਦਾ ਕੰਮ ਸ਼ੁਰੂ ਕਰ ਦਿੰਦਾ ਜਾਂ ਕੋਈ ਹੋਰ ਕੰਮ ਸ਼ੁਰੂ ਕਰ ਦਿੰਦਾ, ਅਤੇ ਉਸ ਤੋਂ ਬਾਅਦ ਮੈਂ ਉਹ ਆਪਣੇ ਕੰਮ ਲੱਗ ਜਾਂਦੇ ਨੇ। ਸੋ ਜਦੋਂ ਇਹ ਸਿਆਲਾਂ ਦਾ ਸੀਜ਼ਨ ਆਉਂਦਾ, ਪੰਜਾਬੀਆਂ ਦੇ ਖਾਣੇ ਦੀ ਅਸੀਂ ਗੱਲ ਕਰ ਲਈਏ, ਤਾਂ ਪੰਜਾਬੀਆਂ ਦਾ ਖਾਣਾ ਜਿਹੜਾ ਸਰੋਂ ਦਾ ਸਾਗ, ਮੱਕੀ ਦੀ ਰੋਟੀ ਅਤੇ ਨਾਲ ਜਿਹੜਾ ਚਾਟੀ ਦੀ ਲੱਸੀ ਹੋਵੇ, ਮੈਂ ਕਹਿਣਾ ਫਿਰ ਤਾਂ ਜਿਹੜਾ ਨਜ਼ਾਰਾ ਹੀ ਵੱਧ ਜਾਂਦਾ। ਸੋ ਇਹ ਟੇਸਟ ਨੇ ਪੰਜਾਬੀਆਂ ਦੇ ਖਾਣੇ ਨੇ। ਅੰਕਲ ਜੀ ਖਾਸ ਤੌਰ 'ਤੇ ਧਿਆਨ ਰੱਖਦੇ ਆ ਕਿ ਪੰਜਾਬੀਆਂ ਨੂੰ ਕੀ ਪਸੰਦ ਹੈ, ਕਿਉਂਕਿ ਆਪ ਵੀ ਪੰਜਾਬੀ ਨੇ, ਗੀਤਕਾਰ ਨੇ, ਸਟੇਜ ਸੈਕਟਰੀ ਵੀ ਨੇ। ਸੋ ਪਿਆਰ ਹੈ ਲੋਕਾਂ ਦਾ, ਅੰਕਲ ਜੀ ਦਾ ਪਿਆਰ ਹੈ ਜੋ ਕਿ ਕਸਟਮਰ ਨੂੰ ਇੱਥੇ ਖਿੱਚ ਕੇ ਲੈ ਕੇ ਆਉਂਦਾ। ਸਵੇਰੇ 11:00 ਵਜੇ ਮੇਰੇ ਹਿਸਾਬ ਨਾਲ ਅੰਕਲ ਜੀ ਆ ਜਾਂਦੇ ਆ, 9:30 ਵਜੇ 9:30 ਵਜੇ ਇੱਥੇ ਆ ਜਾਂਦੇ ਆ, ਅਤੇ ਉਦੋਂ ਬਾਅਦ ਕਸਟਮਰ ਦੀਆਂ ਲਗਾਤਾਰ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਅੰਕਲ ਜੀ ਪਿਆਰ ਹੀ ਇੰਨਾ ਪਾਉਂਦੇ ਨੇ ਲੱਸੀ ਦੇ ਵਿੱਚ ਆਪਣਾ, ਅਤੇ ਸਾਰੀ ਹਰ ਇੱਕ ਚੀਜ਼ ਜਿਹੜੀ ਆਂਟੀ ਜੀ ਵੱਲੋਂ ਤਿਆਰ ਕੀਤੀ। ਅੰਕਲ ਤੁਸੀਂ ਫਿਰ ਲੱਸੀ ਤਿਆਰ ਕਰਦੇ ਹੋ ਸਪੈਸ਼ਲ? ਹਾਂਜੀ, ਮੈਂ ਲੱਸੀ ਤਿਆਰ ਕਰਦਾ, ਲੱਸੀ ਦੀ ਰੋਟੀ ਕੰਮ ਮੇਰਾ ਹੁੰਦਾ ਵਾ, ਬਾਕੀ ਸਾਰਾ ਕੰਮ ਉਹਨਾਂ ਨੇ ਕਰਨਾ ਹੁੰਦਾ, ਮਿਸਿਜ਼ ਮੇਰੀ ਕਰਦੀ ਸਰ। ਅੱਛਾ, ਤੁਸੀਂ ਦੇਖ ਸਕਦੇ ਹੋ ਰਾਜਮਾਂਹ ਚਾਵਲ, ਸਰਦੀਆਂ ਵਿੱਚ ਸਾਗ ਮੱਕੀ ਦੀ ਰੋਟੀ, ਸਾਰਾ ਕੁਛ ਘਰੋਂ ਤਿਆਰ ਕਰਕੇ। ਸੋ ਅੰਕਲ ਜੀ ਬੜੇ ਜਿਹੜੇ ਖੁਸ਼ ਦਿਲ ਇਨਸਾਨ ਹੈ। ਅੰਕਲ ਜੀ ਕਦੇ ਕੋਈ ਇੱਦਾਂ ਦਾ ਬੰਦਾ ਆਇਆ ਜੋ ਤੁਹਾਨੂੰ ਕਹਿੰਦਾ ਵੀ ਮੇਰੇ ਕੋਲ ਪੈਸੇ ਨਹੀਂ, ਮੈਂ ਖਾਣਾ ਖਵਾ ਦਿਓ ਮੈਨੂੰ, ਕੋਈ ਹੋਇਆ ਇੱਦਾਂ ਦਾ ਸੀਨ ਕਦੇ? ਹਾਂ, ਕਈ ਵਾਰੀ ਹੋਇਆ ਜੀ। ਅਤੇ ਫਿਰ ਅੰਕਲ ਜੀ ਦਾ ਦਿਲ ਹੈ ਇੰਨਾ ਵੱਡਾ ਵੀ ਸਾਰਿਆਂ ਨੂੰ ਫਰੀ ਕਹਿੰਦੇ ਕੋਈ ਨਾ, ਜੇ ਨਹੀਂ ਤਾਂ? ਹਾਂਜੀ ਹਾਂਜੀ ਬਿਲਕੁਲ, ਇਹ ਤਾਂ ਚੀਜ਼ ਇਹ ਜੇ ਪਤਾ ਜਿਹੜੀ ਕਿਸਮਤ ਦੇ ਵਿੱਚ ਕੁਛ ਲਿਖਿਆ ਹੋਇਆ ਉਹ ਆਪਣੇ ਆਪ ਹੀ ਖਾ ਜਾਂਦਾ, ਚਾਹੇ ਉਹਦੇ ਕੋਲ ਪੈਸਾ ਨਹੀਂ ਵੀ ਹੈਗਾ, ਜਿਹਦੀ ਕਿਸਮਤ 'ਚ ਲਿਖਿਆ ਤਾਂ ਮੇਰੇ ਮੂੰਹ ਦੇ ਵਿੱਚੋਂ ਹਾਂ ਹੀ ਨਿਕਲਣੀ ਉਸ। ਸੋ ਤੁਸੀਂ ਦੇਖ ਸਕਦੇ ਅੰਕਲ ਜੀ ਦੇ ਦਿਲ ਦੀ ਗੱਲ ਕਰ ਲਗੇ, ਦਿਲ ਵੀ ਬਹੁਤ ਵੱਡਾ, ਜਿੱਦਾਂ ਇਹਨਾਂ ਦੇ ਲੱਸੀ ਵਾਲਾ ਪਤੀਲਾ ਜਿਹੜਾ ਬਹੁਤ ਵੱਡਾ ਉਹਦੇ ਵਾਂਗੂ ਅੰਕਲ ਜੀ ਦਾ ਦਿਲ ਵੀ ਜਿਹੜਾ ਬਹੁਤ ਵੱਡਾ, ਅਤੇ ਤੁਸੀਂ ਆ ਕੇ ਟੇਸਟ ਇੱਕ ਵਾਰ ਜ਼ਰੂਰ ਟਰਾਈ ਕਰ ਸਕਦੇ ਹੋ, ਅਤੇ ਅੰਕਲ ਦੇ ਮਿੱਠੇ ਮਿੱਠੇ ਪਿਆਰੇ ਪਿਆਰੇ ਤੁਸੀਂ ਗਾਣੇ ਵੀ ਸੁਣ ਸਕਦੇ ਆ, ਅਤੇ ਨਾਲ ਹੀ ਅੰਕਲ ਜੀ ਥੋੜ੍ਹੀ ਜਿਹੀ ਕਮੇਡੀ ਵੀ ਬਹੁਤ ਕਰਦੇ ਆ, ਤੁਹਾਨੂੰ ਮਜ਼ਾ ਕਾਫੀ ਆਉਣ ਵਾਲਾ ਜਦੋਂ ਤੁਸੀਂ ਫਿਰ ਤੁਹਾਨੂੰ ਦੱਸਦਾ ਭਾਰਤ ਨਗਰ ਚੌਂਕ ਤੋਂ ਤੁਸੀਂ ਪਹਾੜਾ ਚੌਂਕ ਵੱਲ ਜਾਂਦੇ ਹੋ, ਤਾਂ ਤੁਹਾਡੇ ਰਾਈਟ ਸਾਈਡ ਬਿਲਕੁਲ ਕੈਪੀਟਲ ਪਲਾਜ਼ਾ ਆਉਂਦਾ, ਉਸਦੇ ਬਿਲਕੁਲ ਸਾਹਮਣੇ ਅੰਕਲ ਜੀ ਵੱਲੋਂ ਸਟਾਲ ਜਿਹੜੀ ਲਗਾਈ ਜਾਂਦੀ ਹੈ, ਕੈਪੀਟਲ ਪਲਾਜ਼ਾ ਦੋਨੋਂ ਸਾਰੇ ਨੇ ਜੀ। ਅੰਕਲ ਜੀ ਟਾਈਮਿੰਗ ਕਿੰਨੇ ਵਜੇ ਦੀ ਹੁੰਦੀ ਹੈ ਆਪਣੀ? ਸਵੇਰੇ ਮੈਂ 9:30-9:30 ਅਸੀਂ ਇੱਥੇ ਆ ਜਾਈਦਾ ਜੀ। 9:30? ਹਾਂਜੀ। ਅਤੇ ਸ਼ਾਮ ਨੂੰ ਕਿੰਨੇ ਵਜੇ ਤੱਕ? ਸ਼ਾਮ ਨੂੰ ਤਾਂ ਫਿਰ ਜੀ ਚਾਵਲ ਤਾਂ 2:30-2:30 ਵਜੇ ਤੱਕ ਲੱਗ ਜਾਂਦੇ ਨੇ, ਅਤੇ ਲੱਸੀ ਦਾ ਮੈਂ 3:30-3:45 ਵਜੇ ਤੱਕ ਲੱਸੀ ਚੱਲਦੀ ਰਹਿੰਦੀ ਹੈ ਜੀ। ਅੱਛਾ, ਅੰਕਲ ਜੀ ਕਿਤੇ ਛੁੱਟੀ ਵੀ ਕਰਦੇ ਹੋ? ਕੋਈ ਆਫ ਨਹੀਂ? ਸੰਡੇ ਦੀ ਛੁੱਟੀ ਪੱਕਾ ਜੀ, ਸੰਡੇ ਦੀ ਪੱਕੀ ਛੁੱਟੀ ਹੈ। ਛੁੱਟੀ ਜਾਂ ਕੋਈ ਗਰਜ ਛੁੱਟੀ ਹੋਵੇ, ਜਿਸ ਤਰ੍ਹਾਂ 15 ਅਗਸਤ ਆ ਗਈ, 26 ਜਨਵਰੀ ਆ ਗਈ, ਜਾਂ ਕੋਈ ਗਾਂਧੀ ਜਯੰਤੀ ਆ ਗਈ, ਉਸ ਦਿਨ ਛੁੱਟੀ ਉਦੋਂ ਕਰਦੇ ਹਾਂ। ਅਤੇ ਫਿਰ ਜਦੋਂ ਛੁੱਟੀ ਹੁੰਦੀ ਆ ਫਿਰ ਅੰਕਲ ਜੀ ਗਾਣੇ ਲਿਖਦੇ ਨੇ ਉਦੋਂ ਘਰ ਬੈਠ ਕੇ ਜਾ ਕੇ? ਹੋਰ ਵੀ ਮੂਡ ਹੁੰਦਾ ਜੀ ਜਦੋਂ ਕਿਹਦਾ ਗਾਣੇ ਦਾ, ਤਾਂ ਕੋਈ ਪਤਾ ਨਹੀਂ ਲੱਗਦਾ ਵੀ, ਕਈ ਵਾਰੀ ਰਾਤ ਨੂੰ ਜਦੋਂ ਕਦੇ ਮੂਡ ਬਣ ਜਾਏ ਪਿਆਂ ਦੇ ਕੋਈ ਲਾਈਨਾਂ ਚੇਤੇ ਆ ਜਾਣ, ਤਾਂ ਬੰਦਾ ਉਸੇ ਟਾਈਮ ਲਿਖਣ ਲੱਗ ਜਾਏ। ਅਤੇ ਅੰਕਲ ਹੁਣ ਵੀ ਫਿਰ ਤੁਸੀਂ ਮਤਲਬ ਗਾਣੇ ਤੁਹਾਡੇ ਰਿਕਾਰਡ ਹੁੰਦੇ ਆ ਕਿ ਹੁਣ ਮੰਨ ਲਓ ਥੋੜ੍ਹਾ? ਹੁਣ ਤਾਂ ਨਹੀਂ, ਹੁਣ ਤਾਂ ਬਹੁਤ ਘੱਟ ਨੇ ਜੀ, ਮਤਲਬ ਪਹਿਲਾਂ ਮੇਰੇ ਲਿਖੇ ਗੀਤ ਬਹੁਤ ਵਧੀਆ ਆਰਟਿਸਟ ਹਨ, ਜਿਵੇਂ ਲਵੀ ਨਿਰਮਾਣ, ਪਰਮਿੰਦਰ ਸੰਧੂ, ਰਣਜੀਤ ਮਣੀ, ਚਮਕ ਚਮਕੀਲਾ, ਮੁਖਤਿਆਰ ਮਣਕਾ ਜੀ, ਇਹਨਾਂ ਸਾਰਿਆਂ ਨੇ ਮੇਰੇ ਗੀਤ, ਦਿਲਸ਼ਾਦ ਅਖਤਰ, ਕੁਲਦੀਪ ਪਰਸ, ਇਹਨਾਂ ਸਾਰਿਆਂ ਨੇ ਮੇਰੇ ਗੀਤ ਰਿਕਾਰਡ ਕਰਾਏ। ਦਿਲਸ਼ਾਦ ਅਖਤਰ ਦੀ ਗੱਲ ਕਰ ਲਈ, ਉਹਨਾਂ ਵੱਲੋਂ ਕਿਹੜਾ ਗੀਤ ਗਾਇਆ ਗਿਆ ਸੀ? ਉਹਨਾਂ ਵੱਲੋਂ ਜੀ ਲਿਖਿਆ, ਮੇਰਾ ਲਿਖਿਆ ਸੀਗਾ, ਚਲੋ ਦੋ ਗੱਲਾਂ ਨਾਲ ਸੁਣਾ ਦਿੰਦਾ। ਜੀ ਜੀ ਜੀ, ਜ਼ਰੂਰ ਅੰਕਲ ਜੀ। ਜਿਹੜੇ ਬਹੁਤ ਮੈਂ ਗੀਤ ਤਾਂ ਮੇਰੇ ਸਾਰੇ ਮਿਹਨਤ ਲਈ ਜੋ ਲਿਖਦਾ, ਮੈਂ ਡਾਂਗ ਸੋਟੇ ਵਾਲੇ, ਰਫਨ ਵਾਲੇ, ਮੈਂ ਕੋਈ ਗੀਤ ਅੱਜ ਤੱਕ ਇਹੋ ਜਿਹਾ ਵਰਗਾ ਲਿਖਿਆ ਨਹੀਂ। ਜੋ ਤੁਹਾਡੇ ਸਭ ਤੋਂ ਦਿਲ ਦੇ ਨੇੜੇ ਰਿਹਾ ਹੋਵੇ, ਕਿਉਂਕਿ ਖਾਸ ਚੀਜ਼ ਹੁੰਦੀ ਹੈ ਜਿਹੜੀ ਅਸੀਂ ਲਿਖਦੇ ਹਾਂ। ਸੀ ਮਾਵਾਂ ਵਰਗਾ ਸਾਕ ਨਾ ਕੋਈ, ਮਾਂ ਵਰਗਾ ਨਾ ਰਿਸ਼ਤਾ ਕੋਈ, ਪੁੱਛੋ ਜੀ ਦੀ ਮਾਂ ਹੈ ਮੋਈ, ਪੁੱਛੋ ਜੀ ਦੀ ਮਾਂ ਹੈ ਮੋਈ, ਬਿਨਾਂ ਬੋੜ ਤੋਂ ਵੱਖਰੀ, ਬਿਨਾਂ ਬੋੜ ਤੋਂ ਵੱਖਰੀ ਇੱਕ ਛਾਂ ਹੁੰਦੀ ਸੀ, ਉਹ ਮੇਰੀ ਮਾਂ ਹੁੰਦੀ ਸੀ, ਉਹ ਮੇਰੀ ਮਾਂ ਹੁੰਦੀ ਸੀ। ਕਿਆ ਬਾਤ ਹੈ, ਕਾਫੀ ਇਮੋਸ਼ਨਲ ਕਰ ਦੇਣ ਵਾਲਾ ਜਿਹੜਾ ਸੌਂਗ ਹੈ। ਅੰਕਲ ਜੀ ਦੀ ਕਲਮ ਦੀ ਗੱਲ ਕਰ ਲਈਏ, ਲਾਜਵਾਬ ਕਲਮ ਅੰਕਲ ਜੀ ਦੀ, ਉਹ ਦਿਲਸ਼ਾਦ ਦਾ ਗੀਤ ਸੀਗਾ ਜੀ। ਨੇ ਤੁਸੀਂ ਮਾਹੀ ਨਾਲੀ ਦੂਰ ਦੂਰਾਡੇ ਚਲੀ ਗਈ,
ਮੈਂ ਤਾਂ ਦਿਲ ਤੇ ਪੱਤਰ ਧਰੇ ਆਖਿਆ ਚਲੋ ਭਲੀ ਹੋਈ ਹੁਣੀ ਮੈਂ ਵਸਦਾ ਰਸਦਾ ਉਜੜ ਗਿਆ ਨੀ ਮੈਂ ਵਸਦਾ ਰਸਦਾ ਉਜੜ ਗਿਆ ਇਹ ਕੀ ਵਰਤਾ ਤੇ ਪਾਣੇ ਨੀ ਤੂੰ ਮੈਥੋਂ ਕਿਹੜੇ ਯੁੱਗ ਦਾ ਵੈਰ ਲਿਆ ਮੁੜਿਆ ਵਸਗੀ ਲੁਧਿਆਣੇ ਨੀ ਤੂੰ ਮੈਥੋਂ ਕਿਹੜੇ ਯੁੱਗ ਦਾ ਵੈਰ ਲਿਆ ਮੁੜਿਆ ਵਸਗੀ ਲੁਧਿਆਣੇ ਨੀ ਚੱਲੀਏ ਕਿਆ ਬਾਤ ਹੈ ਕਿਆ ਬਾਤ ਅੰਕਲ ਜੀ ਦੀ ਕਲਮ ਨੂੰ ਸਲੂਟ ਹੈ ਬੜੀ ਵਧੀਆ ਇਹਨਾਂ ਦੀ ਕਲਮ ਹੈ ਅੰਕਲ ਜੀ ਇੱਕ ਪਲੇਟ ਦਾ ਰੇਟ ਕਿੰਨਾ ਰੱਖਿਆ ਹੋਇਆ ਮੀਰਾ ਜੀ ਹਾਫ ਪਲੇਟ 30 ਰੁਪਏ ਦੀ ਹੈ ਜੀ ਚਾਹੇ ਕੜੀ ਚਾਵਲ ਹੋਵੇ ਚਾਹੇ ਰਾਜਮਾਂਹ ਚਾਵਲ ਫੁੱਲ ਪਲੇਟ 60 ਰੁਪਏ ਦੀ ਹੈ ਤੇ ਕਿੰਨੀ ਕੁ ਪਲੇਟ ਅੰਕਲ ਜੀ ਸੇਲ ਕਰ ਦਿੰਦੇ ਆ ਫਿਰ ਪੂਰੇ ਦਿਨ ਦੇ ਵਿੱਚ ਮੈਂ ਇਹ ਆ ਵੀ ਜਿੰਨੇ ਚਾਵਲ ਲੈ ਕੇ ਆਉਣਾ ਇਹ ਆਪਣੇ 2 ਵਜੇ 2:30 ਵਜੇ 3 ਵਜੇ ਦੇ ਗੇਟ 'ਚ ਲੱਗ ਜਾਂਦੇ ਸਰ 3 ਵਜੇ ਤੋਂ ਬਾਅਦ ਫਿਰ ਕੋਈ ਕਸਟਮਰ ਆਉਂਦਾ ਉਸਨੂੰ ਚਾਵਲ ਨਹੀਂ ਮਿਲਣੇ ਤੁਹਾਡੇ ਹਾਂਜੀ ਉਹ ਤਾਂ ਫਿਰ ਪਤਾ ਜੀ ਹੁਣ ਮੈਂ ਲਿਆਉਣਾ ਹੀ ਹੁੰਦਾ ਜਿਹੜੀ ਟਾਈਮ ਦੇ ਨਾਲ ਕੋਈ ਚੀਜ਼ ਲੱਗ ਜਾਂਦੀ ਤੇ ਅੰਕਲ ਜੀ ਨਾਲ ਨਾਲ ਗੱਲਾਂ ਬਾਤਾਂ ਆਪਣੀਆਂ ਹੋ ਗਈਆਂ ਨਾਲ ਤੁਹਾਡਾ ਸਮਾਨ ਵੀ ਅਸੀਂ ਟੇਸਟ ਵੀ ਕਰ ਲਿਆ ਤੇ ਨਾਲ ਦੇਖ ਵੀ ਲਿਆ ਮੈਸੇਜ ਇੱਕ ਛੋਟਾ ਜਿਹਾ ਲੋਕਾਂ ਲਈ ਕੀ ਮੈਸੇਜ ਦੇਣਾ ਚਾਹੋਗੇ ਕਈ ਲੋਕ ਹੁੰਦੇ ਆ ਕੋਈ ਆਪਣੇ ਜਿਹੜੇ ਨਸੀਬਾਂ ਨੂੰ ਕੌਂਸਦੇ ਰਹਿੰਦੇ ਆ ਕਹਿੰਦੇ ਰੱਬ ਨੇ ਸਾਨੂੰ ਉਹ ਨਹੀਂ ਦਿੱਤਾ ਰੱਬ ਨੇ ਸਾਨੂੰ ਉਹ ਨਹੀਂ ਦਿੱਤਾ ਲੋਕਾਂ ਨੂੰ ਕੀ ਮੈਸੇਜ ਇੱਕ ਪਿਆਰਾ ਲੋਕਾਂ ਨੂੰ ਇਹੀ ਕਹੂੰਗਾ ਕਿਉਂਕਿ ਮੈਂ ਕਲਾਕਾਰੀ ਲਾਈਨ ਜਿਹੜੀ ਮੇਰੀ ਇਹ ਪਹਿਲਾਂ ਸੀ ਹੁਣ ਮੈਂ ਨਾਲ ਦੀ ਨਾਲ ਇਹ ਕੰਮ ਸ਼ੁਰੂ ਕੀਤਾ ਵੀ ਮੈਂ ਚਾਟੀ ਦੀ ਲੱਸੀ ਦਾ ਔਰ ਉਸ ਤੋਂ ਬਾਅਦ ਅਸੀਂ ਸਾਗ ਮੱਕੀ ਦੀ ਰੋਟੀ ਸ਼ੁਰੂ ਕੀਤੀ ਇਹ ਕੜੀ ਚਾਵਲ ਰਾਜਮਾਂਹ ਚਾਵਲ ਸਾਨੂੰ ਕਈ ਲੋਕ ਇਹ ਕਰਦੇ ਸੀ ਵੀ ਇਹ ਕਲਾਕਾਰੀ ਲਾਈਨ ਹੈ ਇਹਦੀ ਇਹ ਕੀ ਕੰਮ ਕਰਨ ਲੱਗ ਗਿਆ ਮੈਂ ਕਹਿੰਦਾ ਵੀ ਮਿਹਨਤ ਮਿਹਨਤ ਦਾ ਕੋਈ ਮੇਣਾ ਨਹੀਂ ਹੈਗਾ ਤੁਸੀਂ ਮਿਹਨਤ ਕੋਈ ਵੀ ਕੰਮ ਕਰ ਲਓ ਸਾਡੇ ਆਰਟਿਸਟ ਨੇ ਜਿਹਨਾਂ ਨਾਲ ਮੈਂ ਕੰਮ ਕੀਤਾ ਕਲਾਕਾਰ ਤਾਂ ਮੈਂ ਐਂਕਰਿੰਗ ਤਾਂ ਮੈਂ ਬੜੇ ਆਰਟਿਸਟਾਂ ਨੇ ਕੀਤੀ ਹੈ ਜਿਸ ਤਰ੍ਹਾਂ ਲਵਲੀ ਨਿਰਮਾਣ ਜਿਹਨਾਂ ਨਾਲ ਮੈਂ ਹੁਣ ਵੀ ਜਿਹੜਾ ਪ੍ਰੋਗਰਾਮ ਉਹਨਾਂ ਦਾ ਹੋਵੇ ਉਹਨਾਂ ਨਾਲ ਜਾਂਦਾ ਬਾਕੀ ਤਾਂ ਹੁਣ ਮੈਂ ਨਹੀਂ ਜਾਂਦਾ ਕਿਤੇ ਕਿਉਂਕਿ ਕੰਮ ਦਾ ਟਾਈਮ ਹੁੰਦਾ ਜੀ ਅਤੇ ਬਾਕੀ ਮੈਂ ਜਸਵੰਤ ਸੰਦੀਲਾ ਪਾਲੀ ਦੇਤ ਵਾਲੀਆ ਪਰਮਿੰਦਰ ਸੰਧੂ ਦਿਲਸ਼ਾਦ ਅਖਤਰ ਕੁਲਦੀਪ ਪਾਰਸ ਲੋਕ ਤੁਹਾਡੇ ਤੱਕ ਪਹੁੰਚ ਕੇ ਤੁਹਾਡੀ ਪਿਆਰੀਆਂ ਪਿਆਰੀਆਂ ਗੱਲਾਂ ਦਾ ਸਵਾਦ ਲੈ ਸਕਣ ਤੇ ਤੁਹਾਡੇ ਵੱਲੋਂ ਬਣਾਏ ਗਏ ਖਾਣੇ ਦਾ ਸਵਾਦ ਲੈ ਸਕਣ ਐਡਰੈਸ ਤੇ ਨੰਬਰ ਜਿਹੜਾ ਮੇਰਾ ਮਸਾਲਾ ਹੈ ਜੀ ਇਹ ਮੈਂ ਆਪ ਤਿਆਰ ਕਰਦੇ ਅਸੀਂ ਜੀਰਾ ਭੁੰਨ ਕੇ ਕਾਲੀ ਮਿਰਚ ਕਾਲਾ ਨਮਕ ਜਵੈਣ ਚਿੱਟਾ ਨਮਕ ਇਹ 4-5 ਚੀਜ਼ਾਂ ਦਾ ਪਾ ਕੇ ਮਸਾਲਾ ਬਣਾਉਣ ਤਿਆਰ ਕਰਦੇ ਅੰਕਲ ਜੀ ਐਡਰੈਸ ਤੇ ਟਾਈਮ ਦੱਸ ਦਿਓ ਤਾਂ ਕਿ ਕਸਟਮਰ ਤੁਹਾਡੇ ਤੱਕ ਪਹੁੰਚ ਸਕਣ ਮੈਂ ਜੀ ਮੈਂ 9:30 ਵਜੇ ਮੈਂ ਕਰੈਕਟ ਮੈਂ 9:30 ਵਜੇ 'ਤੇ ਪਹੁੰਚ ਜਾਂਦਾ 10 ਵਜੇ ਸਟਾਲ ਲੱਗ ਜਾਂਦਾ ਜੀ ਅਤੇ 2:30 ਤੱਕ 3 ਵਜੇ ਤੱਕ ਮੇਰਾ ਸਟਾਲ ਚੱਲਦਾ ਜੀ ਇਹ ਮੈਂ ਭਾਰਤ ਚੌਂਕ ਤੋਂ ਜਦੋਂ ਆਪਾਂ ਫਾਊਂਟੇਨ ਚੌਂਕ ਫੁਹਾਰਾ ਚੌਂਕ ਨੂੰ ਜਾਂਦੇ ਹਾਂ ਮੈਂ ਰੀਤੂ ਕੁਮਾਰ ਕੈਪੀਟਲ ਪਲਾਜ਼ਾ ਆਪਟੀ ਪਲਾਜ਼ਾ ਉਹਦੇ ਆਪੋਜਿਟ ਮੈਂ ਖੜ੍ਹਾਂ ਜੀ ਸੋ ਇਹ ਸਨ ਸਾਡੇ ਨਾਲ ਅੰਕਲ ਜੀ ਅਵਤਾਰ ਸਿੰਘ ਗੋਸ਼ਾ ਜੀ ਜੋ ਕਿ ਆਰਟਿਸਟ ਨੇ ਗੀਤਕਾਰ ਨੇ ਅਤੇ ਨਾਲ ਇਹਨਾਂ ਵੱਲੋਂ ਹੁਣ ਜਿਹੜੀ ਸਟਾਲ ਲਗਾਈ ਜਾਂਦੀ ਹੈ ਕੜੀ ਚਾਵਲ ਰਾਜਮਾਂਹ ਚਾਵਲ ਅਤੇ ਸਰਦੀਆਂ ਦੇ ਵਿੱਚ ਸਰੋਂ ਦਾ ਸਾਗ ਮੱਕੀ ਦੀ ਰੋਟੀ ਅਤੇ ਚਾਟੀ ਵਾਲੀ ਲੱਸੀ ਮੈਂ ਤੁਸੀਂ ਵੀ ਦਵਾਨੇ ਹੋ ਟੇਸਟ ਦੇ ਤਾਂ ਇੱਕ ਵਾਰ ਆ ਕੇ ਅੰਕਲ ਜੀ ਕੋਲੇ ਟੇਸਟ ਤੁਸੀਂ ਜ਼ਰੂਰ ਕਰੋ ਕਿਉਂਕਿ ਬਹੁਤ ਵਧੀਆ ਲਾਜਵਾਬ ਇਹਨਾਂ ਦਾ ਟੇਸਟ ਹੈ